जिन्नी चाह मैं इस जनानी नूं बना बना के पियाती ना, जे कितें चाह दी टपरी लाई हुंदी अज नूं इस घर दा मालक होना सी मैं, ना कि किराएदार। जस्सी हुण आपां की करांगे? तू टेंशन ना ले हरगुण, मैं देखदा कुछ। भाभी जी उदास ये तां नहीं होण दिंदा दास। भाभी जी भाभी जी, सोहने सोहने मुखड़े ते भैड़े भैड़े एक्सप्रेशन चंगे नहीं लगते, गल की है? थानू तो पता ही है मनप्रीत जी, सिमरन दी बदली हो गई है। हाँ भाभी जी, सिमरन भाभी ने चंगा नहीं किया, उन्होंने तो यह भी नहीं सोचा भी उन्होंने जान तो बाद मेरा की बनू। की मतलब? मतलब समझाना तो बहुत औखा है, तुसी ये दसो मसला की है? मसला यह है भी सिमरन की बदली होगी तो बिट्टू ना ना चाहते हुए भी नाल जाना पैना सी उहदे। ये किड्डा का मसला, बिट्टू की कमी इस घर विच थानू मैं महसूस नहीं होन दिंदा, ते सिमरन जी दी तुसी ना होंदे हो भाभी जी, मेरी बनाई मनप्रीत स्पेशल टी दी तारीफ तुसी कर दिया करो। तेरी गल च ता दम है। सच्ची गल पक्की समझा फिर? हाँ, हुण बिट्टू दा किराया भी तू ही देगा। किराया बिट्टू दा? यस। मैं? हाँ, या तो हुण बिट्टू दा किराया दे, नहीं फिर किराएदार लेके आ। किराएदार? दो दिन है सिर्फ तेरे कोले। बिट्टू समझा? किराएदार चले गए, नाले मालक कैंट है। क्या बात है, पर तेरे नाल मिलके चंगा बहुत लग्या, पर तू कॉल टाइम चंगी नहीं कीती। मैं की कीता? भुल गया, मेरी सिमी नूं पटा ले गया सी। ओ वीरे तू टेंशन नाल है, ओ सिमी हुण तेरी भाभी है, मैं ब्याह ओदे नाल ही कराया। आ जा नाले तेनू सिमी नाल मिलावा, नाले मकान दिखावा। तू ना सुधर जी। लियो पैसे फड़ो। आलो भाजी, एक महीने दा रेंट ते एक महीने दा एडवांस। हुण तां खुश हो जस्सी वीरे? बहुत खुश। देखो किवें भाभी नूं नवें ब्याह जिन्ना चा चढ़िया। ਉਹ ਤਾਂ ਗੱਲ ਹੀ ਹੈ, ਜੇ ਕਿਤੇ ਤੁਸੀਂ ਮੈਨੂੰ ਆਪਣੇ ਵਿਆਹ ਤੇ ਬੁਲਾਇਆ ਹੁੰਦਾ, ਭਾਬੀ ਦੇ ਗੋਡੇ ਤੇ ਮੈਂ ਹੀ ਬਹਿਣਾ ਸੀ। ਕਿਉਂ ਭਾਬੀ ਜੀ? ਬਿਠਾਵਾਂ ਹੁਣੀ? ਉਹ ਤਾਂ ਗੱਲ ਹੀ ਹੈ, ਇਹ ਕਿਹੜਾ ਬਾਲਾ ਵਧੀਆ। ਜੇ ਕਿਤੇ ਇਹਨੇ ਆਪਣੇ ਵਿਆਹ ਤੇ ਬੁਲਾਇਆ ਹੁੰਦਾ ਮੈਨੂੰ, ਤਾਂ ਭਾਬੀ ਦੇ ਗੋਡੇ ਤੇ ਵੀ ਮੈਂ ਹੀ ਬਹਿੰਦਾ। ਕਿਉਂ ਭਾਬੀ ਜੀ? ਨਾਲੇ ਮੇਰਾ ਬਚਪਨ ਦਾ ਯਾਰ ਹੈ, ਅਸੀਂ ਤਾਂ ਕਾਲਜ ਵੀ ਇਕੱਠੇ ਪੜ੍ਹੇ ਹਾਂ। ਤੇਰੇ ਲੱਛਣ ਹੈਗੇ ਵਿਆਹ ਤੇ ਬੁਲਾਉਣ ਵਾਲੇ? ਮੈਂ ਕੀ ਕੀਤਾ? ਭੁੱਲ ਗਿਆ ਕਾਲਜ ਵਾਲੀ? ਉਹ ਛੱਡ ਯਾਰ ਪੁਰਾਣੀ ਗੱਲ, ਜੇ ਕਿਤੇ ਮੈਂ ਸਿੰਮੀ ਨਾਲ ਵਿਆਹ ਨਾ ਕਰਾਇਆ ਹੁੰਦਾ ਤਾਂ ਤੈਨੂੰ ਇੰਨੇ ਸੋਹਣੇ ਭਾਬੀ ਜੀ ਕਿੱਥੋਂ ਮਿਲਦੇ? ਉਹ ਮੇਰੀ ਘਰ ਵਾਲੀ ਹੈ ਇਹ। ਉਹ ਮੈਂ ਸਿੰਮੀ ਦੀ ਗੱਲ ਕਰ ਰਿਹਾ। ਜੇ ਫਿਰ ਵੀ ਤੈਨੂੰ ਲੱਗਦਾ ਵੀ ਸਿੰਮੀ ਤੇਰੀ ਭਾਬੀ ਜੀ ਨਾਲੋਂ ਵੱਧ ਕੇਅਰ ਕਰਦੀ ਸੀ ਤਾਂ ਕਰ ਗੱਲ। ਨਾਲੇ ਮੈਂ ਜਾਣਦਾ ਤੈਨੂੰ, ਐਤਕੀ ਆਪਣੀ ਹਰਕਤ ਤੇ ਲਗਾਮ ਰੱਖੀ। ਉਹ ਤੂੰ ਟੈਨਸ਼ਨ ਨਾ ਲੈ, ਮੇਰੀ ਲਗਾਮ ਹੁਣ ਪੱਕੀ ਉਹ ਸਿੰਮੀ ਦੇ ਹੱਥ ਹੈ। ਨਾਲੇ ਆਪਾਂ ਸ਼ਾਮੀ ਮਿਲਦੇ ਹਾਂ, ਓਕੇ ਭਾਬੀ ਜੀ? ਠੀਕ ਹੈ ਭਾਬੀ ਜੀ, ਮੇਰੀ ਵੇਟ ਕਰਿਓ। ਆਇਆ ਮੈਂ। ਓਕੇ ਭਾਜੀ, ਅਸੀਂ ਵੀ ਆਪਣਾ ਸਮਾਨ ਸੈੱਟ ਕਰ ਲਈਏ, ਮਿਲਦੇ ਹਾਂ ਫਿਰ ਆਪਾਂ। ਚੰਗਾ। ਹਰਗੁਣ, ਤੈਨੂੰ ਨਹੀਂ ਲੱਗਦਾ ਵੀ ਇਹਨਾਂ ਦੋਨਾਂ ਦਾ ਵੀ? ਮੈਨੂੰ ਤਾਂ ਲੱਗਦਾ ਜ਼ਬਰਦਸਤ ਰਾਇਤਾ ਫੈਲੂਗਾ। ਅੜ ਜਾਈ ਯਾਰ। ਨਹੀਂ ਤੋ ਤੁਹਾਨੂੰ ਮੇਰੇ ਬਾਰੇ ਮੈਂ ਕਿਸੇ ਨੇ ਬਤਾਇਆ ਨਾ ਹੋਗਾ ਤੋ ਮੈਂ ਖੁਦ ਹੀ ਬਤਾ ਦੀ ਸੂ। ਮੇਰਾ ਨਾਮ ਸੇ ਮੰਨੀ ਔਰ ਮੈਂ ਸੂ ਇਸ ਘਰ ਕੀ ਕਾਮ ਵਾਲੀ, ਔਰ ਥਾਨੇ ਜੋ ਵੀ ਕਾਮ ਹੋ ਸੀਧਾ ਮੇਰੇ ਤਾਂ ਆ ਕੇ ਬਤਾਈਓ, ਕਿਸੀ ਔਰ ਤੇ ਬਤਾਉਣ ਕੀ ਜ਼ਰੂਰਤ ਨਾ ਸੇ, ਵਰਨਾ ਕਾਮ ਖਰਾਬ ਹੋ ਸਕੇ ਸੇ। ਔਰ ਸਾਹਿਬ ਜੀ, ਮੇਰਾ ਤੋ ਸੁਣਨ ਮਾ ਆਇਆ ਕਿ ਥਾਰਾ ਸਿੰਮੀ ਮੈਡਮ ਕਾ ਗੈਲ ਕਾਲਜ ਮੈਂ ਇਲੂ ਇਲੂ ਚੱਲਿਆ ਕਰਦਾ। ਮੈਡਮ ਜੀ, ਥਾਨੇ ਸਹੀ ਵੀ ਟ੍ਰੀਟ ਕਰੇ ਸੈਂ, ਅਕ ਦੇਵਦਾਸ ਬਣਿਆ ਘੁੰਮੇ ਸੈਂ। ਨਾ ਕਰਤੇ ਹੋ ਤੋ ਮੈਨੇ ਬਤਾ ਦਿਓ, ਸਾਰਾ ਦੇਵਦਾਸ ਬਣਾ ਠੀਕ ਕਰ ਦਿਉਂਗੀ। ਨਾਰੀ ਸ਼ਕਤੀ ਮੈਡਮ। ਗੱਲ ਸੁਣ ਮੰਨੀ, ਆ ਇਲੂ ਮਿਲੂ ਸ਼ਿਲੂ ਟਿਲੂ ਜੋ ਵੀ ਹੈ ਸਭ ਇਹਦੇ ਨਾਲ ਹੈ ਮੇਰਾ, ਤੇ ਬਹੁਤ ਛੇਤੀ ਸਾਡਾ ਚੀਨੂ ਮੀਨੂ ਵੀ ਹੋਣ ਵਾਲਾ ਹੈ। ਮੈਡਮ ਜੀ, ਥੰਮ ਪੇਟ ਸੇ ਹੋ? ਹੈ ਨਹੀਂ, ਪਰ ਜੇ ਤੇਰਾ ਸਾਥ ਨਾ ਰਿਹਾ ਫਿਰ ਜ਼ਰੂਰ ਹੋ ਜੂ। ਸੁਸਰੀ ਕਾ ਇਹ ਕੀ ਨਹੀਂ ਆ ਰਿਹਾ, ਇੱਕ ਘੰਟਾ ਹੋ ਗਿਆ ਇਸਨੇ ਲੱਗੇ ਹੋਏ। ਸਿੰਮੀ ਦੀਦੀ, ਕੀ ਬਾਤ ਸੇ ਪਰੇਸ਼ਾਨ ਲੱਗ ਰਹੇ ਹੋ? ਨਾ ਪੁੱਛ ਮਨੀ। ਠੀਕ ਸੈ,
तम को तो ना पूछती। ओहो मेरी गल तो सुन मनी, मैं सच्ची बहुत परेशान हूँ। अच्छा बताओ तो के परेशानी से, वह काम वाली के जो किसी का काम ना आवे। हाय मनी कितनी चंगी है तू। वो तो मैं हूँ दीदी। अच्छा सुनो, आपने इतनी टेंशन में देख के ना मेरा मन कर रहा है मैं तन चाय बना दूँ। लियो पानी चढ़ा दो तम। सच गल्ला गल्ला विच तां तैनूं अपनी टेंशन बारे दसना ही भुल गई। पहले पानी में चाय पत्ती तो डाल दियो, और बाकी रही टेंशन की बात तो मन्नी के पास हर टेंशन का इलाज है। तैनूं पता है ना मन्नी, मनु जी किन्ने लापरवाह ने। हाँ यह बात तो मन्ने भी बेरा से, साबजी बिगानी लुगाइयां सिवाय किसी की परवाह ना करते। ओहो मनी क्यों वीडियो विच एड वांगू कुसी जा रही है, पहला मेरी पूरी गल तो सुन ले। ओहो दीदी आप फटाफट से दूध डालो चाय में, वरना बात का मजा खराब हो जाएगा। मनी मेरे लख मना करन तो बात भी ना, मनप्रीत अपने दोस्त की गड्डी ले गया। मैनू तो सच्ची बहुत टेंशन हो रही है, उन्हां दा फोन भी बंद आ रहा है। जे उन्हां नूं कुछ हो गया तो मैं कित्थे जाऊंगी। ओहो सुनने में आया है नया साहब जी थारा पुराना सिक्स है, वो ख्याल रख लेंगे थारा तो। मनी एक ही कह रही है तू, आपकी ड्रामे वाली फिल्म में एक रोमांटिक ट्विस्ट आ रहा है दीदी, मजा तो बहुत आवेगा है ना। मनी मेरा मन्नू। नहीं दीदी कह दो कि वो झूठ से। मेरी पहला पूरी गल तो सुन ले। इब कहने सुनने ने बचाई के है जीजी। हे राम जी, ईसा के गुणा किया था मैडम जी ने जो इस उम्र में सुहाग छीन लिया। एक ही बकवास करी जा रही है मनी, मेरे मनु नु कुछ नहीं होया, मैनु तो बस उन्हां दी फिकर हो रही है, वो बिल्कुल ठीक ने। चलो इस खुशी में चाह भी बनगी, डाल लो दीदी। अच्छा दीदी आप इतने यकीन के साथ कैसे कह सकते हो कि उन्हें कुछ नहीं हुआ? हो सकता है उनका एक्सीडेंट हुआ हो सकता है पुलिस पकड़ के ले गई हो, और हो तो दीदी ये भी सकता है कि उम्र कैद की सजा हो जाए। मनी दर्द दियो जरा। नहीं मनी प्लीज ऐदा दी गल ना कर। दीदी आज मैंने सपना देखा था, आ किस घर में पुलिस आ रही है और किसी ने पकड़ के लेके जा रही है। की दीदी मेरी बात ना हड़कम ना लो तम, मन्ना तो लागे आज साहब जी के साथ कुछ गड़बड़ होने वाली है। वाहेगुरु जी मेरे मनु नु सही सलामत करे पहुंचा दो, मैं हर वीरवार नंगे पैरी गुरुद्वारे दर्शन करन आवांगी। थम टेंशन ना लो दीदी, मैं थारे साथ हूँ। फसगी हो गया काम। बाबा जी प्लीज, बाबा जी प्लीज, बाबा जी। सिमी सिमी क्यों होया मनु, नाले तुसी सीगी किथे, तुहाडा फोन भी बंद आ रहा है, पता है मैनू किन्नी टेंशन हो रही सी। सिमी सिमी मैनू बचा ले, मेरे पीछे पुलिस पई है यार। पुलिस? बट होया की है, तुसी हुण कित्ता की है? मैं कुछ नहीं कित्ता सिमी। पक्का किसी कुड़ी नू छेड़िया होना ना? सिमी मैं कोई कुड़ी नहीं छेड़ी, पर गलती नाल मेरी गड्डी तो एक मुंडा छिड़ गया। की मतलब? सिमी मैं गलती नाल यार एक मुंडे उत्ते गड्डी चढ़ाती। तुसी बंदा ही मारता? मैं किसी नू नहीं मारिया यार, मैं कहा ना जो भी होया वो एक गलती सी, वो खुद आके मेरी गड्डी अगे पै गया। फिर की उत्थे लोग कट्ठे हो गए, उत्थे पुलिस आ गई, मैं पुलिस नू बहुत समझान दी कोशिश की थी, पर मेरी किसी ने नहीं सुनी, ते मैं उत्थे भज के इत्थे आ गया। साहब जी थम तो एक नंबर के डरपोक निकले, पुलिस तो पीठ दिखा के भाग आए, मैं थारी जगह होती ना तो डट के मुकाबला करती। ना तू आ जा फिर मेरी जगह। सिमी सिमी पुलिस आ गई, मैंने बचा ला, मैं चलिया। जो डरपोक मेरे को बच नहीं सकता। किथे लुकया हो चूहा? चूहा? साडे घरे तो कोई भी चूहा नहीं है। बीबा मैं वो बिल्ला जिड़ा सुंग के दस दिंदा के चूहा केड़ी खुड च लुकया है।
ਲੈ ਬਈ ਪੁਲਿਸ ਤਾਂ ਆ ਗਈ ਹੁਣ ਦੱਸਦਾ ਮਨਪ੍ਰੀਤ ਦੇ ਬੱਚੇ ਨੂੰ ਕਾਲਜ 'ਚ ਉਹਨੇ ਮੇਰੇ ਨਾਲ ਭੈੜੀ ਕੀਤੀ ਸੀਗੀ ਮੇਰੀ ਸਿੰਮੀ ਖੋ ਕੇ ਲੈ ਗਿਆ ਸੀ ਮੇਰੇ ਤੋਂ ਅੱਜ ਤਾਂ ਮੈਂ ਇਹਨੂੰ ਅਰੈਸਟ ਕਰਾ ਕੇ ਹੀ ਹਟੂੰਗਾ ਹਟਦਾ ਮੈਂ ਵੀ ਨਹੀਂ ਹੈ ਉਹ ਇੱਥੇ ਕਿਤੇ ਉਹ ਸਰ ਜੀ ਚੂਹਾ ਇੱਥੇ ਕਿਸੇ ਖੁੱਡ 'ਚ ਹੈ ਮੈਨੂੰ ਪੂਰਾ ਯਕੀਨ ਹੈ ਅਰਸ਼ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਆਪਣੇ ਘਰੇ ਤਾਂ ਕੋਈ ਖੁੱਡ ਹੀ ਹੈ ਨਹੀਂ ਹਾਂ ਉਦਾਂ ਵੀ ਅਸੀਂ ਰੈਟ ਪੋਇਜ਼ਨ ਯੂਜ਼ ਕਰਦੇ ਹਾਂ ਮੇਰਾ ਮਤਲਬ ਹੈ ਮਨਪ੍ਰੀਤ ਕਿੱਥੇ ਹੈ ਜਿਹੜਾ ਹੁਣੇ ਹੁਣੇ ਉਸ ਬੰਦੇ ਨੂੰ ਉਡਾ ਕੇ ਆਇਆ ਹੈ ਸਾਹਿਬ ਜੀ ਉਹ ਤਾਂ ਮੱਖੀ ਨਾ ਉਡਾ ਪਾਤੇ ਆਦਮੀ ਕੀ ਉਡਾਵੇਂਗੇ ਤੁਹਾਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਹੈ ਉਹ ਸਰ ਜੀ ਅਸੀਂ ਸੱਚ ਬੋਲ ਰਹੇ ਹਾਂ ਭਾਵੇਂ ਤੁਸੀਂ ਘਰ ਦੀ ਤਲਾਸ਼ੀ ਲੈ ਲਓ ਆਹ ਗੱਲ ਸਹੀ ਹੈ ਇੱਦਾਂ ਕਿਦਾਂ ਤਲਾਸ਼ੀ ਲੈ ਲੈਣਗੇ ਕੋਈ ਵਾਰੰਟ ਹੈ ਤੁਹਾਡੇ ਕੋਲ ਲੈ ਮੈਨੂੰ ਕੱਲਾ ਪੁਲਿਸ ਵਾਲਾ ਨਾ ਸਮਝਿਓ ਮੈਂ ਕਾਨੂੰਨ ਵੀ ਜਾਣਦਾ ਸਿੱਧਾ ਸਿੱਧਾ ਦੱਸ ਦਿਓ ਕਿ ਮੈਂ ਆਪਣੇ ਤਰੀਕੇ ਨਾਲ ਕੱਢਾਂ ਸਰ ਤੁਸੀਂ ਸਮਝਦੇ ਕਿਉਂ ਨਹੀਂ ਪਏ ਹੋ ਜਦ ਮੈਂ ਇੱਕ ਵਾਰੀ ਕਹਿਤਾ ਮਨਪ੍ਰੀਤ ਇੱਥੇ ਨਹੀਂ ਹੈ ਮਤਲਬ ਨਹੀਂ ਹੈ ਠੀਕ ਹੈ ਜਦੋਂ ਤੱਕ ਮੁਜਰਿਮ ਨਹੀਂ ਮਿਲ ਜਾਂਦਾ ਤੁਸੀਂ ਚਲੋ ਸਾਰੇ ਜਣੇ ਮੇਰੇ ਨਾਲ ਥਾਣੇ ਮਨੀ ਜੀ ਜੇ ਤੁਸੀਂ ਚਾਹੋ ਤਾਂ ਮੇਰੇ ਘਰੇ ਕੈਂਡਲ ਲਾਈਟ ਡਿਨਰ ਪਲਾਨ ਕਰ ਸਕਦੇ ਹਾਂ ਨਾ ਜੀ ਮੈਂ ਤਾਂ ਸ਼ੁੱਧ ਸ਼ਾਕਾਹਾਰੀ ਹਾਂ ਸਾਹਿਬ ਕਦੇ ਕਦੇ ਨਾਨ ਵੈਜ ਵੀ ਟਰਾਈ ਕਰ ਲਿਆ ਕਰੋ ਇਹ ਕੌਣ ਹੈ ਹੁਣ ਮੈਨੂੰ ਕੀ ਪਤਾ ਮੈਂ ਗੁਰਪ੍ਰੀਤ ਕੌਣ ਗੁਰਪ੍ਰੀਤ ਓਹੋ ਲੱਗਦਾ ਤੁਸੀਂ ਮੈਨੂੰ ਪਛਾਣਿਆ ਨਹੀਂ ਮੈਂ ਪਹਿਲੀ ਵਾਰ ਜੋ ਆਈ ਹਾਂ ਸਿੰਮੀ ਮੈਂ ਮਨਪ੍ਰੀਤ ਹਾਂ ਪੁਲਿਸ ਤੋਂ ਬਚਣ ਲਈ ਗੁਰਪ੍ਰੀਤ ਬਣਿਆ ਮੈਂ ਪਰ ਤੂੰ ਹੈ ਕੌਣ ਪ੍ਰੀਤ ਮਨਪ੍ਰੀਤ ਦੀ ਸਾਲੀ ਹੈ ਮਨਪ੍ਰੀਤ ਦੀ ਭੈਣ ਮੈਂ ਓਏ ਤੁਸੀਂ ਮੈਨੂੰ ਸਿੱਧਾ ਸਿੱਧਾ ਦੱਸੋਗੇ ਕਿ ਕਿਹਦੀ ਭੈਣ ਹੈ ਕਿਹਦੀ ਸਾਲੀ ਹੈ ਓਹੋ ਐਕਚੁਲੀ ਸਾਡਾ ਰਿਸ਼ਤਾ ਤਾਂ ਨਾ ਜੀਜਾ ਸਾਲੀ ਵਾਲਾ ਹੀ ਹੈ ਪਰ ਉਹ ਜੀਜਾ ਜੀ ਮੈਨੂੰ ਨਾ ਆਪਣੀ ਭੈਣ ਦੀ ਤਰ੍ਹਾਂ ਪਿਆਰ ਕਰਦੇ ਹੈ ਇਸ ਲਈ ਮੈਂ ਉਹਨਾਂ ਦੀ ਭੈਣ ਘੱਟ ਸਾਲੀ ਹਾਂ ਹਾਂ ਤੁਹਾਡੀ ਸ਼ਕਲ ਵੀ ਕਾਫੀ ਮਿਲਦੀ ਹੈ ਸਾਡਾ ਖੂਨ ਦਾ ਰਿਸ਼ਤਾ ਜੋ ਹੋਇਆ ਉਹ ਕਿੱਦਾਂ ਉਹ ਦੀਦੀ ਜੀਜਾ ਜੀ ਦਾ ਖੂਨ ਜੋ ਪੀਂਦੀ ਰਹਿੰਦੀ ਹੈ ਨਾਲੇ ਇੱਕ ਵਾਰੀ ਨਾ ਦੀਦੀ ਨੇ ਮੈਨੂੰ ਖੂਨ ਵੀ ਦਿੱਤਾ ਸੀ ਇਸੇ ਲਈ ਨਾ ਮੇਰੀ ਰਗਾਂ ਦੇ ਵਿੱਚ ਨਾ ਜੀਜਾ ਜੀ ਦਾ ਖੂਨ ਹੈ ਤੇ ਇਹਦਾ ਕ੍ਰੈਡਿਟ ਸਿਰਫ ਇੱਕੋ ਇੱਕ ਬੰਦੇ ਨੂੰ ਜਾਂਦਾ ਹੈ ਉਹ ਨੇ ਮੇਰੇ ਦੀਦੀ ਆ ਜਾਓ ਦੀਦੀ ਹੱਗ ਕਰੀਏ ਸਿਮੀ ਇਹ ਗੱਲ ਅਰਸ਼ ਨੂੰ ਨਾ ਦੱਸੀ ਉਹ ਮੇਰੇ ਤੋਂ ਬਦਲਾ ਲੈਣ ਲਈ ਮੈਨੂੰ ਪੁਲਿਸ 'ਚ ਫੜਾ ਦੂੰਗਾ ਇੰਸਪੈਕਟਰ ਸਾਹਿਬ ਤੁਸੀਂ ਜਿੱਥੇ ਫੁੱਲ ਹੁੰਦੇ ਆ ਉੱਥੇ ਭੌਰੇ ਆਈ ਜਾਂਦੇ ਆ ਇੱਕ ਗੱਲ ਹੈ ਤੁਸੀਂ ਸੋਹਣੇ ਬਹੁਤ ਹੋ ਤੁਸੀਂ ਮੇਰੇ ਨਾਲ ਠਰਕ ਪੁਣਾ ਕਰ ਰਹੇ ਹੋ ਮੈਂ ਤਾਂ ਸੱਚ ਬੋਲ ਰਿਹਾ ਇਹ ਭੈੜੇ ਲੋਕ ਇਹਨੂੰ ਠਰਕ ਪੁਣਾ ਕਹਿ ਦਿੰਦੇ ਆ ਹਾਏ ਅੱਲਾ ਵੈਸੇ ਤੁਸੀਂ ਕਿਸੇ ਤੋਂ ਘੱਟ ਨਹੀਂ ਤੁਹਾਡਾ ਰੋਬ ਤੁਹਾਡਾ ਰੁਤਬਾ ਹਾਏ ਦੇਖ ਕੇ ਮੈਨੂੰ ਜਮਾ ਹੀ ਨਾ ਸਿੰਘਮ ਫਿਲਮ ਵਾਲੇ ਅਜੇ ਦੇਵਗਨ ਦੀ ਯਾਦ ਆ ਗਈ ਅੱਛਾ ਪਰ ਤੂੰ ਇੱਥੇ ਕਦੋਂ ਆਈ ਰੀਤ ਅੱਜ ਸਵੇਰੇ ਹੀ ਆਈ ਹੈ ਉਹ ਤੇ ਤੂੰ ਹਰਗੁਣ ਦੇ ਰੂਮ 'ਚ ਕੀ ਕਰ ਰਹੀ ਸੀ ਗੁਰਪ੍ਰੀਤ ਸਫ਼ਰ ਤੋਂ ਬਾਅਦ ਇੰਨੀ ਥੱਕੀ ਹੋਈ ਸੀ ਹਰਗੁਣ ਭਾਬੀ ਤੇ ਜੱਸੀ ਨੇ ਕਮਰਾ ਦੇ ਦਿੱਤਾ ਰੈਸਟ ਕਰਨ ਵਾਸਤੇ ਭਾਬੀ ਜੀ ਕਦੇ ਤੁਸੀਂ ਦੱਸਿਆ ਨਹੀਂ ਹੈ ਕੋਈ ਤੁਹਾਡੀ ਭੈਣ ਵੀ ਹੈ ਉਹ ਵੀ ਐਡੀ ਸੋਹਣੀ ਅਸੀਂ 7 ਭੈਣ ਭਰਾ ਹੈ ਭਾਬੀ ਜੀ ਕਹੇ ਤੁਸੀਂ ਇਹ ਵੀ ਨਹੀਂ ਦੱਸਿਆ ਮੈਨੂੰ ਤਾਂ ਆਪ ਗਿੰਦੀ ਨੂੰ ਸਾਹ ਚੜ ਜਾਂਦਾ ਹੈ ਤੁਹਾਨੂੰ ਕੱਲੇ ਕੱਲੇ ਨੂੰ ਕਿਵੇਂ ਦੱਸਦੀ ਫਿਰਾਂ ਮਣੀ ਇਹ ਨਾ ਗੁਰਪ੍ਰੀਤ ਨਹੀਂ ਮਨਪ੍ਰੀਤ ਹੈ ਮਨਪ੍ਰੀਤ ਮਨੂ ਜੀ ਹੈ ਇਹ ਗੱਲ ਨਾ ਅਰਸ਼ ਨੂੰ ਨਹੀਂ ਦੱਸਣੀ ਵਰਨਾ ਪੁਲਿਸ ਨੂੰ ਫੜਾ ਦੇਗਾ ਅੱਛਾ ਪਰ ਇਹ ਇਤਨੀ ਜਲਦੀ ਲੁਗਾਈ ਕੈਸੇ ਬਣ ਗਏ ਇਤਨੀ ਜਲਦੀ ਤਾਂ ਮਹਿੰਗੀ ਵੀ ਨਾ ਬਣੇ ਪੁਲਿਸ ਤੋਂ ਬਚਣ ਲਈ ਓ ਅੱਛਾ ਇਧਰੋ ਯਾ ਗੁਰਪ੍ਰੀਤ ਨਹੀਂ ਮਨਪ੍ਰੀਤ ਹੈ ਕੀ ਮਨਪ੍ਰੀਤ ਜੀ ਕਿੱਥੇ ਹੈ ਮਨਪ੍ਰੀਤ ਕਿੱਥੇ ਹੈ ਇੰਸਪੈਕਟਰ ਸਾਹਿਬ ਤੁਸੀਂ ਮੇਰੇ ਜੀਜਾ ਜੀ ਨੂੰ ਕਿਉਂ ਲੱਭ ਰਹੇ ਹੋ ਤੁਹਾਡੇ ਜੀਜਾ ਜੀ ਕਿਸੇ ਬੰਦੇ ਨੂੰ ਆਪਣੀ ਕਾਰ ਥੱਲੇ ਦੇ ਕੇ ਮਾਰ ਕੇ ਆਏ ਆ ਅੱਜ ਮੈਂ ਉਹਨੂੰ ਅਰੈਸਟ ਕਰਕੇ ਹਟੂੰਗਾ ਇੰਸਪੈਕਟਰ ਸਾਹਿਬ ਤੁਹਾਨੂੰ ਨਾ ਗਲਤ ਫਹਿਮੀ ਹੋਈ ਹੈ ਇਹ ਤੁਹਾਡਾ ਇਲਜ਼ਾਮ ਗਲਤ ਹੈ ਮੇਰੇ ਜੀਜਾ ਜੀ ਨੇ ਤਾਂ ਘਰੇ ਆਲ ਆਊਟ ਤੇ ਵੀ ਪਾਬੰਦੀ ਲਾ ਰੱਖੀ ਹੈ ਵੇ ਕਿਤੇ ਮੱਛਰ ਨਾ ਮਰ ਜਾਣ ਹਾਂਜੀ ਇਸ ਵਜ੍ਹਾ ਨਾਲ ਤਾਂ ਮੈਨੂੰ ਵੀ 3 ਵਾਰ ਮਲੇਰੀਆ ਹੋ ਚੁੱਕਿਆ ਹੈ ਇੰਸਪੈਕਟਰ ਸਾਹਿਬ ਮੇਰੇ ਜੀਜਾ ਜੀ ਝਾੜੂ ਮਾਰ ਸਕਦੇ ਹੈ ਪਿਆਰ ਨਾਲ ਅੱਖ ਮਾਰ ਸਕਦੇ ਹੈ ਪਰ ਕਿਸੇ ਬੰਦੇ ਨੂੰ ਨਹੀਂ ਮਾਰ ਸਕਦੇ ਮੇਰੇ ਜੀਜਾ ਜੀ ਹਾਂ ਸਾਹਿਬ ਪਰ ਅੱਜ ਕੱਲ੍ਹ ਤਾਂ ਮੇਰੇ ਵੀ ਸਿੱਧੀ ਸਿੱਧੀ ਟਰਾਈ ਮਾਰਿਆ ਸਰ ਇੰਸਪੈਕਟਰ ਸਾਹਿਬ ਮੇਰੇ ਜੀਜਾ ਜੀ ਨੂੰ ਛੱਡ ਦਿਓ ਮੇਰੇ ਲਈ ਪਲੀਜ਼ ਤੁਹਾਡੇ ਲਈ ਤੁਹਾਡੇ ਜੀਜਾ ਜੀ ਤਾਂ ਕੀ ਮੈਂ ਜੀ ਜੀ
जीना भी छड़ सकता है। ओ थानेदार साहब, एक कही जे गल्लां कर रहे हैं तुसीं, अब भैन घट साली करके तुसीं अपनी वर्दी नाल दलाली करोगे। अर्श तुसीं चुप करो। ओ ना ना रीत, इत्थे गल कानून दी इज्जत दी है, एवें किवें किसे गुनहगार नूं छड़ दईए। ओ सर जी, मैं मानदा मनप्रीत मेरे भरावां तों वी वध के है, पर एक गुनहगार गुनहगार ही हुंदा है। तुसीं उहनूं अरैसट करो, उहदे विछोड़े दा काम मैं सह लूंगा। बाकी रही भाभी जी दी गल, इहनां नूं मैं सांभ लूंगा। इंस्पैक्टर साहब, तुसीं इहदी गल्लां ते गौर ना करो। नाले अर्श, तुसीं इंस्पैक्टर साहब नालों वध स्याणे तां नहीं होगे। ओ सर जी, किसे नूं कार थल्ले कुचल के मार देना बहुत वड्डा गुनाह है। देखो सलमान अज तक कोर्ट दे चक्कर लगा रहा। साहब जी, वो सलमान से सलमान, इस मनप्रीत साहब की तो किसी ने सिफारिश भी ना करनी, और सलमान ने तो फुटपाथ पर गाड़ी चढ़ा के लोगों ने कुचलिया था। कुचलिया किथे है ए मैटर नहीं करदा, एथे बंदे नूं कुचलिया जी। बाकी तुसी वर्दी पाउण लगे सौ खादी सी, ओ याद कर लो। मैं भारत माता नाल कदे भी धोखा नहीं करूंगा, ते अपनी वर्दी दी पूरी इज्जत करूंगा, ते सब दी रक्षा करूंगा। ओ मेरे अंदर दा सिंघम ना जगाओ, मैं किसी भी कीमत ते कोई भी मुजरिम नहीं छड़ सकदा। मेरा नाम है दिलबाग सिंह चड्डा, मैं फोल दूंगा सारियां खड्डा, जे मैं अपनी आई ते आ गया मैं ता एक भी चूहा ना छड्डा। साडे घरे पुलिस। ए कुड़ी कौन है? भाभी जी तुसी भुल गए, तुसी ता मैनू अपना कमरा दिता सी रेस्ट करन लई। मैं तेनू अपना कमरा क्यों दऊंगी? हाँ ए कपड़े ता मेरे लगदे है। भाभी जी कपड़े थोड़े ही ने। ओ जस्सी मैं मनप्रीत ही हूँ। किथे है, किथे है मनप्रीत, किथे है? किते नहीं, किते नहीं, किते नहीं। जस्सी, ए कुड़ी कौन है? ए गुरप्रीत है। कौन गुरप्रीत? सिमी दी भैन ते मनप्रीत दी साली। पर ए साडे रूम च की कर रही सी? बाकी बाद च दसदा। हां देखो हरगुण भी किन्नी भुलक्कड़ है, कई बार तां मैनूं आधार कार्ड देखे बिना रूम च नहीं आण दिंदी। जस्ट जोकिंग। ओ चुप, मैनू छेती छेती दसो मनप्रीत किथे है, नहीं थानू सारे नू रेस्ट करके ले जूंगा। की सर जी, तुसी मैनू क्यों रेस्ट करूंगे? जे तुसी चाहो ता मनप्रीत नू मैं फड़वा सकदा। शट अप। हेलो, हां जी, अच्छा जी, ओके सर। ਕਿਦਾ ਫੋਨ ਸੀ? ਹਸਪੀਟਲ ਤੋਂ ਸੀ, ਜਿਹੜੇ ਬੰਦੇ ਨੂੰ ਮਨਪ੍ਰੀਤ ਕੁਚਲ ਕੇ ਆਇਆ ਨਾ, ਉਹ ਬਚ ਗਿਆ? ਮਰ ਗਿਆ। ਕੀ? ਹੇ ਰਾਮ, ਮੇਰਾ ਕੀ ਹੋਵੇਗਾ? ਹਾਏ ਰੱਬਾ, ਮੇਰੀ ਇੰਨੀ ਛੇਤੀ ਸੁਣ ਲਈ? ਕੀ ਮਤਲਬ ਹੈ ਰੱਬ ਨੇ ਤੁਹਾਡੀ ਸੁਣ ਲਈ? ਬੱਲੂ ਜਿੰਦਾ ਵੀ ਹਾਕ ਮਰ ਗਿਆ। ਹੈਲੋ ਬੱਲੂ। ਹਾਂ ਮੰਨੀ, ਤੂੰ ਜਿੰਦਾ ਹੈ? ਯੋ ਇੰਸਪੈਕਟਰ ਨੂੰ ਕਹਿਣ ਲੱਗ ਰਿਹਾ ਹੈ, ਅਗ ਜੋ ਆਦਮੀ ਗਾਡੀ ਦੇ ਨੀਚੇ ਆਇਆ ਥਾ ਵੋ ਤੂੰ ਉੱਪਰ ਪਹੁੰਚ ਲਿਆ, ਤੂੰ ਕਿੰਨਾ ਰਕਮ ਹੈ ਤੇ ਬੋਲੇ ਸੇ? ਓ ਮੰਨੀ, ਇਸ ਤੋਂ ਪਹਿਲਾਂ ਮੈਂ ਗੱਡੀ 'ਚ ਟਕਰਾਉਂਦਾ, ਉਹ ਮੇਰੇ ਵਿੱਚ ਟਕਰਾ ਕੇ ਨਾ ਕੋਈ ਹੋਰ ਹੀ ਫਾਇਦਾ ਚੱਕ ਗਿਆ। ਉਹ ਸ਼ੁਕਰ ਹੈ ਤੈਨੂੰ ਹੀ ਅਮਰਾਜ ਨਾ ਲੈ ਗਿਆ, ਆ ਮਨਪ੍ਰੀਤ ਸਾਹਿਬ ਨੇ ਤੂੰ ਗੱਡੀ ਨਾ ਚਲਾਉਣੀ ਆਵੇ। ਹਾਏ ਰੱਬਾ, ਉਹ ਮੰਨੀ ਪਹਿਲਾਂ ਚੰਗੀ ਤਰ੍ਹਾਂ ਜਾਂਚ ਕਰ ਲਿਆ ਕਰ, ਨਹੀਂ ਤਾਂ ਤੇਰੀ ਸਟੰਟਬਾਜ਼ੀ ਦੇ ਚੱਕਰ 'ਚ ਕਿਸੇ ਦਿਨ ਮੈਂ ਮਰ ਜੂੰ। ਰਹਿਣ ਦੇ ਗਣਾ ਮਾਸਟਰ ਨਾ ਬਣੇ। ਭਾਬੀ ਜੀ, ਤੁਸੀਂ ਮੇਰੀ ਗੱਲ ਸਮਝੇ ਨਹੀਂ, ਮੈਂ ਉਸ ਬੰਦੇ ਦੀ ਗੱਲ ਕਰ ਰਿਹਾ ਜਿਹੜਾ ਰੱਬ ਨੂੰ ਪਿਆਰਾ ਹੋ ਗਿਆ, ਰੱਬ ਨੇ ਉਹਦੀ ਸੁਣ ਲਈ। ਹੁਣ ਤਾਂ ਮਨਪ੍ਰੀਤ ਤੇ ਕਤਲ ਦੇ ਚਾਰਜਸ ਲੱਗਣਗੇ, ਹੁਣ ਉਹਨੂੰ ਫਾਂਸੀ ਤੋਂ ਕੋਈ ਨਹੀਂ ਬਚਾ ਸਕਦਾ। ਥਾਣੇਦਾਰ ਸਾਹਿਬ, ਪਲੀਜ਼ ਇੱਦਾਂ ਨਾ ਕਹੋ, ਮੈਂ ਕਰਵਾ ਚੌਥ ਦਾ ਵਰਤ ਕਿਹਦੇ ਲਈ ਰੱਖਾਂਗੀ ਤੇ ਰੱਬ ਅੱਗੇ ਅਰਦਾਸ ਕਿਹਦੇ ਲਈ ਕਰਾਂਗੀ? ਇਸ ਚਿੱਟੇ ਰੰਗ ਤੇ ਤਾਂ ਚਿੱਟਾ ਸੂਟ ਵੀ ਸੂਟ ਨਹੀਂ ਕਰਨਾ। ਤੁਹਾਡੇ ਵਰਤਾਂ ਦੇ ਚੱਕਰ 'ਚ ਮੈਂ ਕਿਸੇ ਮੁਜਰਿਮ ਨੂੰ ਮਾਫ਼ ਨਹੀਂ ਕਰ ਸਕਦਾ। ਇੰਸਪੈਕਟਰ ਸਾਹਿਬ, ਤੁਸੀਂ ਪਲੀਜ਼ ਮੇਰੇ ਜੀਜਾ ਜੀ ਨੂੰ ਬਚਾ ਲਓ, ਮੈਂ ਇਸ ਲਈ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ ਹਾਂ। ਵਾਹ, ਜੀਜੇ ਤੇ ਸਾਲੀ ਦਾ ਪਿਆਰ ਦੇਖ ਕੇ ਮੇਰੀਆਂ ਤਾਂ ਅੱਖਾਂ ਗਰਮ ਹੋ ਗਈਆਂ। ਇੰਸਪੈਕਟਰ ਸਾਹਿਬ, ਤੁਸੀਂ ਮਨਪ੍ਰੀਤ ਨੂੰ ਮਾਫ਼ ਕਰ ਦਿਓ ਨਾ, ਪਲੀਜ਼ ਥਾਣੇਦਾਰ ਸਰ, ਉਹਨਾਂ ਨੂੰ ਮਾਫ਼ ਕਰ ਦਿਓ, ਇਹ ਸਭ ਕੁਛ ਉਹਨਾਂ ਤੋਂ ਅਣਜਾਣੇ 'ਚ ਹੋਇਆ ਹੈ। ਓ ਹਾਂ ਹਾਂ ਸਰ, ਤੁਸੀਂ ਉਹਨੂੰ ਫਾਂਸੀ 'ਤੇ ਚੜਾ ਦਿਓ, ਓ ਮੇਰਾ ਮਤਲਬ ਉਹਨੂੰ ਮਾਫ਼ ਕਰ ਦਿਓ। ਹਾਂ ਸਾਹਿਬ ਜੀ, ਮਾਫ਼ ਕਰ ਦਿਓ ਮਨਪ੍ਰੀਤ ਸਾਹਿਬ ਨੇ, ਮੇਰਾ ਤਾਂ ਇੱਕ ਕਸਟਮਰ ਘਟ ਜਾਗਾ ਨਾ। ਪਲੀਜ਼ ਕਰ ਦਿਓ ਨਾ ਜੀਜਾ ਜੀ ਨੂੰ ਮਾਫ਼। ਠੀਕ ਹੈ, ਜੇ ਤੁਸੀਂ ਸਾਰੇ ਚਾਹੁੰਦੇ ਹੋ ਮੈਂ ਮਨਪ੍ਰੀਤ ਨੂੰ ਮਾਫ਼ ਕਰ ਦਿਆਂ, ਤਾਂ ਮੇਰੀ ਇੱਕ ਸ਼ਰਤ ਹੈ। ਸ਼ਰਤ? ਕਿੱਦਾਂ ਦੀ ਸ਼ਰਤ? ਮੇਰਾ ਇਹਨਾਂ ਨਾਲ ਵਿਆਹ ਕਰ ਦਿਓ। ਕੀ? ਕਰਵਾ ਲੈ ਕਰਵਾ ਲੈ ਵਿਆਹ ਚੱਡਾ, ਵਿਆਹ ਕੇ ਬਾਅਦ ਜੋ ਦੇਖੇਗਾ ਨਾ ਤੇਰਾ ਤਾਂ ਤੂੰ ਬਰਦਾਸ਼ਤ ਨਾ ਹੋਣਾ, ਬੜਾ ਲਵਰ ਬਣਿਆ ਘੁੰਮ ਰਿਹਾ ਸੀ।